अज की वीडियो में असं बेसिक इनफोरमेशन के बारे गल करा। बेसिक इनफोरमेशन मतलब जेड़े बंदे ने पहली बारी एयरलाइन ते ट्रैवल करना, जिस बंदे ने फ्लाइट ते ट्रैवल करना है नैशनल चाहे इंटरनेशनल, सो उत्थे ने करना की है एयरपोर्ट ते पहुँच के अंदर सब तो पहला एक जो बोर्ड हुंदा लगा जिन्हों कहने ये वाला बोर्ड हुंदा, इन्हों कहते हैं अपना डिपार्चर बोर्ड। सो डिपार्चर बोर्ड ते आपां देखते अपनी फ्लाइट का नंबर लिखा हुंदा, उहदे सामने टाइम लिखा हुंदा किन्ने बजे उड़ेगी ये फ्लाइट, तो इहदी बोर्डिंग किन्ने बजे खुलेगी, तेरी बोर्डिंग किन्ने नंबर काउंटर ते या मतलब किस काउंटर ते हो रही है, जिवें ए बी सी डी ई एफ वटएवर जिहड़ा होया उत्थे उहदे उत्ते तुहाडी हो रही है। ठीक है, बोर्डिंग दे विच तुसीं अपना पासपोर्ट दिखाना हुंदा है, ते पासपोर्ट दे नाल अपना वीज़ा दिखाना हुंदा है, ते एयर टिकट हुंदी है तुहाडी जिहड़ी तुहानूं तुसीं अपनी ऑनलाइन कीती हुंदी है, क्योंकि बोर्डिंग पास तुहानूं एयरपोर्ट ते मिलदा जां आपां ऑनलाइन चैक इन कर लैंदे आ, उहदे लई बोर्डिंग दी फिर लोड़ नहीं पैंदी, बोर्डिंग तुहानूं ऑनलाइन ही मिल जांदी है। सो बोर्डिंग दा मतलब हुंदा है कि तुहाडा जिहड़ा वड्डा लगेज हुंदा है उह तुहाडा चैक इन बैग इत्थे जमा हो जांदा है, ते जिन्ना उहनां ने तुहानूं अलाउ कीता हुंदा वी 20-30 किलो दा उह तुहाडा जमा हो जांदा है। सो उस तो बाद तुहानूं इत्थों दी कई वारी इनफोरमेशन पुछण लग जांदे ने, तुहानूं पुछ भी लैंदे कि वेरीफिकेशन कर लैंदे ने किसी चीज़ की कि तुहाडे कोले वीज़ा दिखाओ जी, तुसीं उत्थे कित्थे रुकोगे, होटल बुकिंग भी मंग लैंदे, तुहानूं करंसी भी पुछ सकदे, इंटरनेशनल वाले वास्ते कह रहे हैं कि तुहाडे कोल किन्नी करंसी है, ठीक है, की लैन च मतलब की करन चले हो, घूमन चले हो कि विजिटर हो, किसी रिश्तेदार को भैन भरा को चले हो, या मतलब किसी मैडिकल ट्रीटमेंट लिए चले हो, या कोई बिजनेस मीटिंग लिए चले हो, सो इत्थे पुछ लैंदे ने। एक तो जो अगला स्टैप होंदा है डिपार्चर, जिहदे विच आपां एक सामने जदों तुसीं ये बोर्डिंग क्लीयर करके जाने हो अगे गेट हुंदा है डोमैसटिक डिपार्चर का ते इंटरनेशनल डिपार्चर का। सो वो डिपार्चर का जो गेट है वो आपां जे इंटरनेशनल जाना तो आपां ध्यान नाल इंटरनेशनल विच वड़ना है, तो डोमैसटिकली डोमैसटिक दे विच वड़ना है। ठीक है, वो मैं तुहानूं दिखाना। सो बोर्डिंग तो बाद तुहाडी इह चीज़ आउंदी है इंटरनेशनल डिपार्चर लिखिआ, तुसीं इंटरनेशनली इंटरनेशनल जाना, डोमैसटिकली डोमैसटिक। एक गल का होर ध्यान रखी दा हुंदा एयरपोर्ट ते, कदे भी किसी का मतलब बैग कोई पिया होवे उहनूं तुसीं कदे नहीं छेड़ी दा हुंदा, भी तुसीं सोचो भी बड़ी देर तक कोई छेड़िया नहीं, चलो मैं देख लां चक लां या कुछ कर लां, इदां दी गलती ना करिओ कदे भी। दूजी गल हुंदी आ कि कोई तुहानूं बैग भी फड़ा के जावे तां कदे बैग नहीं फड़ी दा हुंदा एयरपोर्ट ते किसी का भी, कदे भी तुहानूं कोई बंदा कहे मेरा बैग फड़ी यार मैं आया, तुसीं बैग नहीं पकड़ना किसी का भी, ते ना किसी ने लवारस बैग जिहड़ा कोई नहीं हैगा तुसीं चक के उहनूं अपने कोल रखण दी कोशिश कदे भी ना करिओ, कोई भी इदां दा सीन ना करिओ। फिर उस तो बाद जो बैग थोड़ा चैक इन लगे जमा हो जाते हैं तो उस तो बाद जी इमीग्रेशन होंगी है, ये इमीग्रेशन के वही सेम चीज़ पूछ सकते हैं जिन्होंने हम तो कंट्री आउट करना स्टैंप करके थोड़ा पासपोर्ट, सो तो रीजन पूछ सकते हैं जान का, तो वापस कदों आना है, किन्ने दिन लिए जाना है, कादे वास्ते जाना है, तुम्हें ये सारी डिटेल्स जो मंगे तो देनी पैंती है, पासपोर्ट जो भी थोड़े दो है तीन है पासपोर्ट चार पासपोर्ट जिन्हें पासपोर्ट हमेशा रखी दे होंगे दिखाने पैंते हैं, ये ना सोचो कि पुराना पासपोर्ट है अपना, हमेशा जो जाने ट्रैवल करते हो अपने पासपोर्ट सारे दो तीन पासपोर्ट चार जिन्हें सारे कैरी करी दे होंगे। सो इन्होंने थोड़ा पासपोर्ट देखना है, वीज़ा देखना है, होटल बुकिंग देख सकते हैं, करंसी भी देख सकते हैं, जे इन्हों का मन करेगा तो पूछ सकते करंसी दिखाओ जी किन्नी लैके चले हो, तुहाडे कोल प्लास्टिक मनी है कि केड़ी मनी है, अगर दूजी है डॉलर है या की है वो सारा दिखाओ, फोरैक्स कार्ड है तो दस दो, तो यह सारी एक वेरीफिकेशन का प्रोसैस होंदा है इमीग्रेशन, क्यों इन्होंने तुहानू कंट्री आउट करना है, अपनी कंट्री होम कंट्री है जिथे जिथों तुसीं ट्रैवल करना स्टार्ट करना है, सो इस कंट्री के आउट करने के लिए सारी इनफॉर्मेशन इन्होंने लै सकते हैं, कोई राइट्स ने ते तुहानू चैक कर सकते हैं, तुहाडे पासपोर्ट वीजे नू चंगी तरह चैक करते हैं, इन्हां दे हाथ च बड़ी अथॉरिटी होंदी है कि तुहानू एंट्री एग्जिट देणगे कि नहीं देणगे, सो ये कई बार एग्जिट नहीं भी देंदे, कई बार दे भी देंदे ने, मतलब मैक्सीमम इदां नहीं हुंदा कि जिहड़ा सस्पैक्ट हुंदा ना उसके उत्ते फिर इन्हां नू थोड़ी प्रॉब्लम होंदी, सो अपने को हमेशा पेपर पूरे रखो, करंसी पूरी रखो, जाण दा रीजन बड़ा जेन्यून होवे, तुहाडे कोल होटल बुकिंग वीज़ा एक्यूरेट वीज़ा हमेशा ओरिजिनल होवे, ध्यान रखो इस चीज़ का। सो ये चीज़ आती है जिहड़ी कि इमीग्रेशन क्लीयरेंस बोलते हैं जिन्हों आप एयरपोर्ट पर आती है, इंटरनेशनल इमीग्रेशन क्लीयरेंस होती है, डोमैसटिकली नहीं होती। सो उस तो बाद सिक्योरिटी चैक इन होंदा, तुहाडा सिक्योरिटी चैक इन दे विच सिंपल बैग चैक होंदा इस तरह, सो इहदे विच तुसीं अपनी बैल्ट शूज़ पर्स वॉच मोबाइल फोन इलैक्ट्रिक जिन्ने गैजेट्स होंदे ने थोड़ी सारे इहदे विच अपने चैक कराने होंदे ने, सो ये एक प्रोसैस होंदा थोड़ी जिहा मशीन दे विच उहदी स्कैन करदे ने, ते वारी वारी वन बाय जिहड़ी बकेट हुंदी इहदे विच तुसीं अपना समान रख दो, स्कैन हुंदा हुंदा हौली हौली स्कैन हुंदा, तां ये प्रोसैस हुंदा इहदे नाल नाल तुहानूं भी सिक्योरिटी चैक हुंदा जदों ये तुहाडा इधर एक साइड ते इन्होंने ये वाला लगाया हुंदा जिहदे विच तुहाडे बैग लगे छोटा जिहड़ा कैबिन बैग हुंदा,
ਜਾਂ ਤੁਹਾਡੀ ਜੋ ਤੁਹਾਡੇ ਕੋਲ ਕੁਛ ਵੀ ਹੈ, ਈਵਨ ਕਿ ਸ਼ੂਜ਼ ਵੀ ਜੈਕਟ ਵੀ ਤੁਹਾਡੀ ਇੱਥੇ ਚੈੱਕ ਕੀਤੀ ਜਾਂਦੀ ਹੈ, ਮਤਲਬ ਸਕੈਨ ਕੀਤੀ ਜਾਂਦੀ ਇਹਦੇ ਵਿੱਚੋਂ ਦੀ, ਕਿਉਂਕਿ ਸਿਸਟਮ ਇੱਦਾਂ ਦਾ ਹੁੰਦਾ ਹੈ ਕਿ ਇਹਨਾਂ ਨੂੰ ਉੱਥੇ ਹਰੇਕ ਚੀਜ਼ ਇਹਦੇ ਵਿੱਚ ਕੋਈ ਸ਼ਾਰਪ ਵਾਈਪਰ ਵਗੈਰਾ ਵੀਪਰ ਕੁਛ ਇੱਦਾਂ ਚੀਜ਼ ਨਹੀਂ ਹੋਣੀ ਚਾਹੀਦੀ, ਹਮੇਸ਼ਾ ਧਿਆਨ ਰੱਖੋ, ਕਿਉਂਕਿ ਇਹਨਾਂ ਕੋਲ ਸਕੈਨਰ ਹੁੰਦਾ ਹੈ, ਸਕੈਨਰ ਦੇ ਵਿੱਚ ਸਾਰਾ ਕੁਛ ਕਲੀਅਰ ਬਿਲਕੁਲ ਨਜ਼ਰ ਆਉਂਦਾ ਕਿ ਸਕੈਨ ਹਰੇਕ ਚੀਜ਼ ਹੁੰਦੀ ਹੈ, ਸਕੈਨ ਦੇ ਵਿੱਚ ਵੀ ਕੀ ਤੁਸੀਂ ਆਪਣੇ ਹੈਂਡ ਬੈਗ ਦੇ ਵਿੱਚ ਕੈਰੀ ਕੀਤਾ, ਤੁਹਾਡੀ ਜੈਕਟ ਦੇ ਵਿੱਚ, ਤੁਹਾਡੇ ਵਾਲਟ ਦੇ ਵਿੱਚ, ਪਰਸ ਮਤਲਬ ਪਰਸ ਦੇ ਵਿੱਚ ਮਤਲਬ ਕੀ ਹੈਗਾ। ਸੋ ਇੱਦਾਂ ਦੀ ਇਹ ਸਕਿਉਰਿਟੀ ਚੈਕਿੰਗ ਹੁੰਦੀ ਹੈ, ਪਹਿਲਾਂ ਤੁਹਾਡਾ ਬੋਰਡਿੰਗ ਹੋ ਗਈ, ਫਿਰ ਤੁਹਾਡੀ ਇਮੀਗ੍ਰੇਸ਼ਨ ਹੋ ਗਈ, ਇਮੀਗ੍ਰੇਸ਼ਨ ਤੋਂ ਬਾਅਦ ਵਾਰੀ ਆਉਂਦੀ ਹੈ ਸਕਿਉਰਿਟੀ ਚੈਕਿੰਗ ਦੀ। ਜਿੱਦਾਂ ਸਮਾਨ ਚੈੱਕ ਹੁੰਦਾ, ਸਕੈਨ ਹੁੰਦਾ ਪ੍ਰੋਪਰ, ਇੱਦਾਂ ਇੱਕ ਸਕੈਨਰ ਵਾਲੀ ਮਸ਼ੀਨ ਹੁੰਦੀ ਹੈ ਵੱਡੀ, ਜਿਹਦੇ ਵਿੱਚੋਂ ਤੁਸੀਂ ਵੀ ਨਿਕਲਣਾ, ਕਿਉਂਕਿ ਤੁਹਾਡੀ ਬੋਡੀ ਵੀ ਪੂਰੀ ਸਕੈਨ ਹੁੰਦੀ ਹੈ, ਅਤੇ ਕਿਉਂਕਿ ਕੋਈ ਅੰਦਰ ਚੀਜ਼ ਤਾਂ ਨਹੀਂ ਪਾ ਕੇ ਲੈ ਕੇ ਜਾ ਰਹੇ। ਸੋ ਇਹਨਾਂ ਦੀ ਇੱਕ ਪ੍ਰੋਸੈਸ ਹੈ, ਡਿਊਟੀ ਹੈ, ਇਹਨਾਂ ਨੇ ਚੈੱਕ ਕਰਨਾ ਹੁੰਦਾ ਕਿ ਜਿਹੜਾ ਬੰਦਾ ਪੈਸੰਜਰ ਜਾ ਰਿਹਾ, ਪੈਸੰਜਰ ਦੇ ਕੋਲ ਸਮਾਨ ਕੁਛ ਇਸ ਤਰ੍ਹਾਂ ਤਾਂ ਨਹੀਂ ਹੈਗਾ, ਕੋਈ ਸ਼ਾਰਪ ਵੈਪਨ ਹੋ ਗਿਆ, ਚਾਕੂ ਹੋ ਗਿਆ, ਪੇਚਕਸ ਹੋ ਗਿਆ, ਜਾਂ ਕੋਈ ਲਿਕੁਇਡ ਪਾਣੀ ਦੀ ਬੋਤਲ ਵੀ ਈਵਨ ਕਿ ਨਹੀਂ ਜਾਣ ਦਿੰਦੇ, ਕੋਈ ਲਿਕੁਇਡ 100 ml ਤੋਂ ਤੁਹਾਡਾ ਉੱਪਰ ਹੋਏਗਾ ਨਾ, ਉਹ ਵੀ ਇਹਨਾਂ ਨੇ ਜਾਣ ਨਹੀਂ ਦੇਣਾ ਹੈਗਾ। ਸੋ ਪਹਿਲਾਂ ਹੀ ਇਹ ਚੀਜ਼ਾਂ ਕੱਢ ਕੇ ਜਾਓ। ਇਲੈਕਟ੍ਰੋਨਿਕ ਗੈਜਟਸ ਕੁਛ ਵੀ ਤੁਹਾਡਾ ਜਿਸ 'ਚ ਬੈਟਰੀ ਲੱਗਦੀ ਨਾ, ਉਹ ਹਮੇਸ਼ਾ ਆਪਣੇ ਹੈਂਡ ਬੈਗ ਮਤਲਬ ਇਸ 'ਚ ਰੱਖੋ, ਉਹ ਕਦੇ ਲਗੇ 'ਚ ਨਹੀਂ ਪਾਈਦਾ ਹੁੰਦਾ, ਲਗੇ 'ਚ ਪਾਉਣ ਨਾ ਹੋਗੇ ਤਾਂ ਲਗੇ ਤੁਹਾਡਾ ਹੋਲਡ 'ਤੇ ਚੱਲ ਜਾਏਗਾ ਅਤੇ ਤੁਹਾਡਾ ਪ੍ਰੋਬਲਮ ਹੋ ਸਕਦੀ ਤੁਹਾਨੂੰ, ਠੀਕ ਹੈ। ਤੋ ਲਗੇ ਦੇ ਵਿੱਚ ਕਦੇ ਵੀ ਬੈਟਰੀ ਵਾਲੀ ਕੋਈ ਚੀਜ਼ ਨਹੀਂ ਪਾਉਣੀ ਜਿਸ ਜਿਹਦੇ ਵਿੱਚ ਬੈਟਰੀ ਲੱਗਦੀ ਹੋਵੇ, ਇਲੈਕਟ੍ਰੋਨਿਕਸ ਚੀਜ਼, ਅਤੇ ਉਹ ਤੁਹਾਡੀ ਹਮੇਸ਼ਾ ਹੈਂਡ ਬੈਗ ਦੇ ਵਿੱਚ ਰੱਖਣੀ ਹੈ, ਅਤੇ ਮੈਡੀਸਨ ਆਪਣੀਆਂ ਤੁਸੀਂ ਜਿੱਥੇ ਮਰਜ਼ੀ ਰੱਖ ਸਕਦੇ ਹੋ, ਅਤੇ ਨਸ਼ਾ ਕੋਈ ਨਾ ਹੋਵੇ ਵਿੱਚ। ਸੋ ਸਕਿਉਰਿਟੀ ਚੈਕਿੰਗ ਜਿੱਥੇ ਸਮਾਨ ਦੀ ਹੁੰਦੀ ਹੈ, ਉੱਥੇ ਮੈਂ ਤੁਹਾਨੂੰ ਦੱਸਿਆ ਤੁਹਾਡੀ ਵੀ ਬੋਡੀ ਸਕੈਨ ਹੁੰਦੀ ਹੈ ਪ੍ਰੋਪਰ, ਉੱਧਰੋਂ ਜਿਵੇਂ ਸਮਾਨ ਨਿਕਲ ਰਿਹਾ ਇਸ ਸਾਈਡ ਦੇ ਵਿੱਚ ਉਹਦੀ, ਤੁਸੀਂ ਸਕਿਉਰਿਟੀ ਚੈੱਕ ਇੱਦਾਂ ਕਰਕੇ ਮਤਲਬ ਬੰਦੇ ਖੜ੍ਹੇ ਹੁੰਦੇ, ਤੁਸੀਂ ਫਿਰ ਉਹਨੂੰ ਆਪਣਾ ਤੁਹਾਡੀ ਮਸ਼ੀਨ ਦੇ ਨਾਲ ਤੁਹਾਡੀ ਬੋਡੀ ਨੂੰ ਟੱਚ ਕਰਕੇ ਸਾਰਾ ਚੈੱਕ ਕਰਦੇ ਨੇ, ਪੈਰਾਂ ਤੋਂ ਲੈ ਕੇ ਸਿਰ ਤੱਕ ਉਹਨਾਂ ਨੇ ਸਾਰਾ ਦੇਖਣਾ ਕਿ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਤਾਂ ਨਹੀਂ ਹੈਗੀ ਜਿਹੜੀ ਕਿ ਰਿਸਟ੍ਰਿਕਟਡ ਹੋਵੇ ਏਅਰਲਾਈਨ ਵੱਲੋਂ। ਸੋ ਇਹ ਚੀਜ਼ਾਂ ਨੇ, ਸਿੰਪਲ ਪ੍ਰੋਸੈਸ ਹੈ ਤੁਹਾਡਾ, ਲਾਸਟ ਹੈ, ਇਸ ਤੋਂ ਬਾਅਦ ਤੁਸੀਂ ਹੁਣ ਆਪਣਾ ਅੱਗੇ ਕਹਿੰਦੇ ਬੰਦਾ ਕਲੀਅਰ ਕਰ ਜਾਂਦੇ ਹੋ ਸਾਰਾ ਕੁਝ, ਜਿਹੜੀ ਚੈਕਿੰਗ ਹੁੰਦੀ ਸਕਿਉਰਿਟੀ ਸਾਰਾ ਕਲੀਅਰ ਹੈ, ਅਤੇ ਅੱਗੇ ਸਿਰਫ ਹੁਣ ਫਲਾਈਟ ਗੇਟ ਹੀ ਆਊਗਾ, ਉਸ ਤੋਂ ਪਹਿਲਾਂ ਇੰਟਰਨੈਸ਼ਨਲ ਮਾਰਕੀਟ ਆਉਂਦੀ ਹੈ ਜਿਹਨੂੰ ਕਹਿੰਦੇ ਆਪਾਂ ਡਿਊਟੀ ਫਰੀ ਮਾਰਕੀਟ। ਡਿਊਟੀ ਫਰੀ ਮਾਰਕੀਟ ਦੇ ਵਿੱਚ ਜੇ ਤੁਸੀਂ ਕਿਸੇ ਨੇ ਬਾਏ ਕੁਛ ਕਰਨਾ ਤਾਂ ਬੰਦਾ ਕਰ ਸਕਦਾ, ਜੇ ਕਿਸੇ ਤੁਸੀਂ ਅਗਲੀ ਕੰਟਰੀ 'ਚ ਕੁਛ ਬੋਤਲ ਜਾਂ ਕੋਈ ਵੀ ਚੀਜ਼ ਲੈਣੀ ਹੈ, ਮਤਲਬ ਕਿ ਪ੍ਰੋਪਰ ਮਾਰਕੀਟ ਹੁੰਦੀ ਇੰਟਰਨੈਸ਼ਨਲ ਡਿਊਟੀ ਫਰੀ ਕਹਿੰਦੇ ਉਹਨੂੰ। ਸੋ ਉਸ ਮਾਰਕੀਟ ਦੇ ਵਿੱਚ ਹੀ ਜਿਹੜਾ ਏਅਰਪੋਰਟ ਲਾਊਂਜ ਜਿਹਨੂੰ ਆਪਾਂ ਕਹਿੰਦੇ ਹਾਂ, ਏਅਰਪੋਰਟ ਲਾਊਂਜ ਹੁੰਦੇ ਨੇ, ਅਤੇ ਜਿੱਥੇ ਤੁਸੀਂ ਮਤਲਬ 2-3 ਘੰਟੇ ਰੈਸਟ ਕਰ ਸਕਦੇ ਹੋ, ਆਪਣਾ ਖਾਣਾ ਪੀਣਾ ਤੁਸੀਂ ਖਾ ਪੀ ਸਕਦੇ ਹੋ, ਅਤੇ ਉਹ ਜਿਹੜੇ ਹੁੰਦੇ ਨੇ ਪੇਡ ਵੀ ਲਾਊਂਜ ਹੁੰਦੇ ਨੇ, ਅਤੇ ਉਹ ਇਸ ਤਰ੍ਹਾਂ ਦੇ ਵੀ ਲਾਊਂਜ ਹੁੰਦੇ ਨੇ ਕਿ ਜੇ ਜਿਹਨਾਂ ਕੋਲ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ 6 ਬੈਂਕ ਦੇ ਨੇ, ਬੈਂਕ ਵੱਲੋਂ ਕਈ ਵਾਰੀ ਤੁਹਾਨੂੰ ਫ੍ਰੀ ਐਕਸੈਸ ਲਾਊਂਜ ਦਾ ਆਪਸ਼ਨ ਮਿਲਿਆ ਹੁੰਦਾ। ਉਹ ਲਾਊਂਜ ਦੇ ਵਿੱਚ ਤੁਸੀਂ ਜਿੱਦਾਂ ਹੁਣ ਇੱਥੇ ਖਾਣਾ ਪੀਣਾ ਹੋਵੇ, ਕੁਛ ਵੀ ਹੋਵੇ, ਤੁਸੀਂ ਆਰਾਮ ਨਾਲ ਇੱਥੇ ਬੈਠ ਸਕਦੇ ਹੋ। 2-3 ਘੰਟੇ 4 ਘੰਟੇ ਤੁਸੀਂ ਵੇਟ ਕਰਨੀ ਹੋਵੇ ਤਾਂ ਤੁਸੀਂ ਜਿਹਨਾਂ ਕੋਲ ਕਾਰਡ ਹੁੰਦਾ ਨਾ, ਕ੍ਰੈਡਿਟ ਕਾਰਡ ਹੋ ਗਿਆ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਡੈਬਿਟ ਕਾਰਡ, ਕਈ ਡੈਬਿਟ ਕਾਰਡਸ ਦੇ ਉੱਤੇ ਵੀ ਹੁੰਦੀ ਹੈ ਸਕੀਮ ਹੈ, ਅਤੇ ਇਹਦੇ ਵਿੱਚ ਤੁਸੀਂ ਉੱਥੇ 2-3 ਘੰਟੇ ਬਹਿ ਸਕਦੇ ਹੋ। ਜੇ ਤੁਸੀਂ ਸ਼ਾਵਰ ਵਗੈਰਾ ਵੀ ਲੈਣਾ, ਨਹਾਉਣਾ ਹੈ, ਜਾਂ ਕੁਛ ਵੀ ਤੁਸੀਂ ਮਤਲਬ ਉੱਥੇ ਮਤਲਬ ਰੈਸਟ ਕਰਨਾ ਚਾਹੁੰਦੇ ਹੋ, ਨਹਾਉਣਾ ਚਾਹੁੰਦੇ ਹੋ, ਜਿਹੜੇ ਬੰਦੇ ਡਰਿੰਕ ਕਰਦੇ ਆ, ਸ਼ਰਾਬ ਸ਼ਰੂਬ ਪੀਣ ਵਾਲੇ, ਜਿਹਨੇ ਪੈਗ ਪੁੱਗ ਲਗਾਉਣਾ ਉਹ ਪੈਗ ਲਗਾ ਸਕਦਾ। ਸੋ ਉਸ ਤੋਂ ਬਾਅਦ ਤੁਸੀਂ ਆਪਣਾ ਮਾਰਕੀਟ ਦੇ ਵਿੱਚ ਜੋ ਵੀ ਤੁਸੀਂ ਲੈਣਾ, ਇਹ ਮਾਰਕੀਟ ਹੈਗੀ ਹੁਣ, ਅਤੇ ਮਾਰਕੀਟ ਤੋਂ ਤੁਸੀਂ ਆਪਣਾ ਜੋ ਵੀ ਸ਼ੋਪਿੰਗ ਜੇ ਕਈਆਂ ਨੇ ਕਿਸੇ ਕਰਨੀ ਹੈ, ਕੁਛ ਲੈਣਾ ਹੋਵੇ ਤਾਂ ਬਹੁਤ ਵੱਡੀ ਇੰਟਰਨੈਸ਼ਨਲ ਜਿਹੜੀ ਆਪਾਂ ਡਿਊਟੀ ਫਰੀ ਮਾਰਕੀਟ ਕਹਿ ਦਿੰਦੇ ਹਾਂ। ਇਸ ਤੋਂ ਬਾਅਦ ਤੁਹਾਡਾ ਹੁਣ ਬੋਰਡਿੰਗ ਗੇਟ ਆਏਗਾ, ਜਿਹੜਾ ਤੁਹਾਨੂੰ ਬੋਰਡਿੰਗ ਪਾਸ ਮਿਲਿਆ ਹੁੰਦਾ ਨਾ, ਆਪਾਂ ਨੂੰ ਜਦੋਂ ਬੋਰਡਿੰਗ ਪਾਸ ਮਿਲਦਾ, ਉਸ ਬੋਰਡਿੰਗ ਪਾਸ ਦੇ ਉੱਤੇ ਨਾ ਗੇਟ ਨੰਬਰ ਵੀ ਲਿਖਿਆ ਹੁੰਦਾ ਤੁਹਾਡਾ, ਵੀ ਕਿਹੜੇ ਨੰਬਰ ਗੇਟ ਤੋਂ ਤੁਹਾਡੀ ਫਲਾਈਟ ਉੱਡਣੀ ਹੈ। ਸੋ ਆਪਣਾ ਦੇਖ ਲਓ, ਉਸ ਬੋਰਡਿੰਗ ਗੇਟ ਦੇ ਉੱਤੇ ਤੁਸੀਂ ਜਾਣਾ ਹੁੰਦਾ, ਅਤੇ ਉੱਥੋਂ ਤੁਹਾਡੀ ਫਲਾਈਟ ਉੱਡਣੀ ਹੁੰਦੀ ਆ, ਉਹ ਜਿੰਨੀ ਦੇਰ ਵੀ ਉਹਦੇ ਵਿੱਚ ਰਹਿੰਦੀ ਆ ਉੱਥੇ ਤੁਸੀਂ ਵੇਟ ਕਰ ਲਓ, ਅਤੇ 9 ਵਜੇ ਦਾ 1 ਘੰਟਾ ਪਹਿਲਾਂ ਬੋਰਡਿੰਗ ਹੁੰਦੀ, ਜਿੰਨੇ ਵਜੇ ਤੁਹਾਡੀ ਫਲਾਈਟ ਹੈ, ਜਿਵੇਂ 12 ਵਜੇ ਉੱਡਣੀ ਹੈ ਤਾਂ 11 ਵਜੇ ਤੁਹਾਡੀ ਬੋਰਡਿੰਗ ਸਟਾਰਟ ਹੁੰਦੀ ਹੈ ਹਮੇਸ਼ਾ ਉਸ ਜਗ੍ਹਾ 'ਤੇ। ਸੋ 1 ਘੰਟਾ ਪਹਿਲਾਂ ਤੁਹਾਨੂੰ ਬਿਠਾਉਣਾ ਸਟਾਰਟ ਕਰ ਦਿੰਦੇ ਨੇ ਉਹ ਫਲਾਈਟ ਦੇ ਵਿੱਚ। ਬਸ ਉੱਥੇ ਫਿਰ ਤੁਹਾਨੂੰ ਇਹ ਤੁਹਾਡਾ ਫਲਾਈਟ ਦਾ, ਇੱਥੇ ਤੁਸੀਂ ਤੁਹਾਡੀ ਜਿਹੜੀ ਹੈ ਬੋਰਡਿੰਗ ਹੋਣੀ ਹੈ ਫਲਾਈਟ ਦੀ। ਸੋ ਇਹ ਤੁਹਾਡੀ ਥੋੜ੍ਹੀ ਵੇਟ ਕਰਕੇ ਤੁਹਾਨੂੰ 2-3 ਘੰਟੇ ਜਾਂ ਘੰਟਾ ਤੁਹਾਨੂੰ ਪਤਾ ਹੁੰਦਾ ਹੁਣ ਫਲਾਈਟ ਉੱਡਣ ਵਾਲੀ ਹੈ, ਤਾਂ ਉਸ ਤੋਂ 1 ਘੰਟਾ ਪਹਿਲਾਂ ਮਿਸ਼ਨ ਬੋਰਡਿੰਗ ਸਟਾਰਟ ਹੁੰਦੀ ਹੈ ਜਦੋਂ ਤੁਹਾਡੀ ਫਲਾਈਟ ਉੱਡਣੀ ਹੋਵੇ। ਬੋਰਡਿੰਗ 1 ਘੰਟਾ ਪਹਿਲਾਂ ਅਤੇ ਬੋਰਡਿੰਗ ਪਾਸ ਤੁਹਾਨੂੰ 3 ਘੰਟੇ ਪਹਿਲਾਂ ਲਗਭਗ ਮਿਲਦਾ। ਸੋ ਇਹ ਹੁੰਦਾ ਇੱਕ ਪ੍ਰੋਸੀਜਰ। ਇਸ ਤੋਂ ਬਾਅਦ ਦਾ ਜਿਹੜਾ ਹੁੰਦਾ ਉਹ
ਜਦੋਂ ਆਪਾਂ ਫਲਾਈਟ 'ਚ ਬੈਠ ਜਾਂਦੇ ਹਾਂ ਜਾਂ ਆਪਾਂ ਲੈਂਡ ਕਰਨ ਵਾਲੇ ਹੁੰਦੇ ਨਾ ਅਦਰ ਕੰਟਰੀ ਜਿੱਥੇ ਆਪਾਂ ਚੱਲ ਰਹੇ ਹਾਂ ਆਪਣਾ ਡੈਸਟੀਨੇਸ਼ਨ ਹੈਗਾ ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਇਹ ਜਿਹੜਾ ਹੁੰਦਾ ਅਰਾਈਵਲ ਕਾਰਡ ਬੋਲਦੇ ਇਹਨੂੰ ਅਰਾਈਵਲ ਕਾਰਡ ਫੋਰ ਫੋਰਨਰਸ ਤੁਸੀਂ ਜਿਸ ਕੰਟਰੀ ਜਾ ਰਹੇ ਹੋ ਜਿਸ ਕੰਟਰੀ ਜਾ ਰਹੇ ਹੋ ਨਾ ਉਸ ਕੰਟਰੀ ਬਾਰ ਉਹ ਕੰਟਰੀ ਤੁਹਾਨੂੰ ਪੁੱਛਦੀ ਹੈ ਕਿ ਤੁਸੀਂ ਇਸ ਅਰਾਈਵਲ ਕਾਰਡ ਦੇ ਵਿੱਚ ਭਰੋ ਕਿ ਤੁਸੀਂ ਕਿੱਥੋਂ ਆਏ ਹੋ ਤੁਹਾਡਾ ਐਡਰੈਸ ਕੀ ਹੈ ਤੁਹਾਡਾ ਪਾਸਪੋਰਟ ਨੰਬਰ ਕੀ ਹੈ ਤੁਹਾਡਾ ਫਲਾਈਟ ਨੰਬਰ ਕੀ ਹੈ ਜਿਸ 'ਤੇ ਤੁਸੀਂ ਆਏ ਹੋ ਅਤੇ ਜਿਹੜੀ ਕੰਟਰੀ ਤੁਸੀਂ ਸਾਡੀ ਆਏ ਹੋ ਅਤੇ ਇੱਥੇ ਕਿੱਥੇ ਰੁਕੋਗੇ ਉੱਥੇ ਦੀ ਡਿਟੇਲਸ ਉਹਦਾ ਐਡਰੈਸ ਉਹਦਾ ਫੋਨ ਨੰਬਰ ਅਗਰ ਤੁਸੀਂ ਕੋਈ ਚੀਜ਼ ਐਕਸਟਰਾ ਜਿਹੜੀ ਕਿ ਰਿਸਟ੍ਰਿਕਟਡ ਹੁੰਦੀ ਹੈ ਲੈ ਕੇ ਆਇਓ ਤਾਂ ਦੱਸੋ ਉਹਦੀ ਬਰੀਫ ਕਰਨਾ ਪੈਂਦਾ ਵੀ ਮੈਂ ਕਿਉਂ ਲੈ ਕੇ ਆਇਆ ਸੋ ਕਦੇ ਵੀ ਬੀਜ ਵਗੈਰਾ ਜਿਹੜੇ ਹੁੰਦੇ ਪਲਾਂਟਸ ਦੇ ਇੱਦਾਂ ਦੀਆਂ ਚੀਜ਼ਾਂ ਕਦੇ ਨਹੀਂ ਲੈ ਕੇ ਜਾਈਦੀਆਂ ਕਿਸੇ ਕੰਟਰੀ ਦੇ ਵਿੱਚ ਨਾ ਕੋਈ ਕਿਸੇ ਜਾਨਵਰ ਐਨੀਮਲਸ ਦਾ ਜਿਹੜਾ ਫੀਡ ਹੁੰਦਾ ਨਾ ਫੂਡ ਫੀਡ ਜਿਹੜੀ ਫੀਡ ਪਾਉਂਦੇ ਆਪਾਂ ਇਹ ਚੀਜ਼ਾਂ ਨਹੀਂ ਲੈ ਕੇ ਜਾਣੀਆਂ ਸੋ ਇਹ ਚੀਜ਼ਾਂ 'ਤੇ ਪਾਬੰਦੀ ਹੁੰਦੀ ਹੈ ਐਕਸੈਸ ਸੋਨਾ ਤਾਂ ਨਹੀਂ ਲੈ ਕੇ ਜਾ ਰਹੇ ਐਕਸੈਸ ਕਰੰਸੀ ਤਾਂ ਨਹੀਂ ਲੈ ਕੇ ਜਾ ਰਹੇ ਸੋ ਇਹ ਚੀਜ਼ਾਂ ਉਹ ਪੁੱਛਦੇ ਨੇ ਤੁਹਾਨੂੰ ਇਹਦੇ ਵਿੱਚ ਅਤੇ ਇਸ ਤੋਂ ਬਾਅਦ ਤੁਹਾਡਾ ਸਿੰਪਲ ਇਮੀਗ੍ਰੇਸ਼ਨ ਫਿਰ ਦੁਬਾਰਾ ਉੱਥੇ ਉਹੀ ਗੱਲ ਜਿਹੜੀ ਹੁਣ ਤੁਸੀਂ ਅਰਾਈਵਲ ਕਾਰਡ ਹੈ ਨਾ ਤੁਹਾਡਾ ਉਹ ਅਰਾਈਵਲ ਕਾਰਡ ਤੁਸੀਂ ਇਸ ਇਮੀਗ੍ਰੇਸ਼ਨ ਹੁਣ ਇਹ ਦੂਜੇ ਦੀ ਕੰਟਰੀ ਹੈ ਜਿੱਥੇ ਤੁਸੀਂ ਡੈਸਟੀਨੇਸ਼ਨ ਫਾਈਨਲ 'ਤੇ ਪਹੁੰਚੇ ਹੋ ਸੇਮ ਪ੍ਰੋਸੀਜਰ ਇੱਥੇ ਇਮੀਗ੍ਰੇਸ਼ਨ ਹੁੰਦੀ ਹੈ ਤੁਹਾਨੂੰ ਉੱਦਾਂ ਹੀ ਪੁੱਛਦੇ ਨੇ ਸਾਡੀ ਕੰਟਰੀ ਆਇਓ ਕੀ ਕਰਨ ਆਇਓ ਕਦੋਂ ਆਇਓ ਕਦੋਂ ਜਾਓਗੇ ਕੀ ਕਰਨ ਆਇਓ ਅਤੇ ਕਿੱਥੇ ਰੁਕੋਗੇ ਕੀ ਕਰਨ ਆਇਓ ਮਤਲਬ ਜੋ ਵੀ ਉਹ ਰੀਜ਼ਨ ਜਿਹਦਾ ਸੇਮ ਇਮੀਗ੍ਰੇਸ਼ਨ ਦੇ ਪ੍ਰੋਸੈਸ ਹੁੰਦਾ ਤੁਹਾਨੂੰ ਉਸ ਆਪਣੀ ਕੰਟਰੀ ਬਾਰੇ ਪੁੱਛਦੇ ਨੇ ਇੱਥੇ ਕਰਨ ਕਿੰਨੇ ਦਿਨ ਲਈ ਜਾਓਗੇ ਆਪਣੀ ਕੰਟਰੀ ਹੋਮ ਕੰਟਰੀ ਵਾਪਸ ਜਾਓਗੇ ਕਿ ਇੱਥੋਂ ਦੀ ਅੱਗੇ ਅਦਰ ਕੰਟਰੀ ਜਾਓਗੇ ਸੋ ਇੱਕ ਪ੍ਰੋਸੀਜਰ ਹੁੰਦਾ ਜਿਹੜਾ ਇਮੀਗ੍ਰੇਸ਼ਨ ਦਾ ਹੁੰਦਾ ਇਹਨਾਂ ਨੇ ਹੁਣ ਤੁਹਾਨੂੰ ਸਟੈਂਪ ਇਨ ਦੀ ਕਰਨੀ ਹੈ ਵੀ ਤੁਸੀਂ ਇਹਨਾਂ ਦੀ ਉਹ ਆਪਣੀ ਕੰਟਰੀ ਆਊਟ ਮਾਰ ਗਏ ਹੋ ਇੱਥੇ ਤੁਸੀਂ ਇਨ ਹੋਣਾ ਤੋ ਇਨ ਹੋਣ ਕਰਕੇ ਤੁਹਾਨੂੰ ਡਿਟੇਲਸ ਵਗੈਰਾ ਲੈਂਦੇ ਨੇ ਅਤੇ ਤੁਹਾਡਾ ਪਾਸਪੋਰਟ ਸਟੈਂਪ ਕਰਦੇ ਨੇ ਅਤੇ ਇਹਦੇ 'ਤੇ ਲਿਖ ਦਿੰਦੇ ਨੇ ਕਈ ਕੰਟਰੀਆਂ 'ਚ ਲਿਖਦੇ ਨੇ ਵੀ ਤੁਹਾਨੂੰ ਕਿੰਨੇ ਦਿਨ ਦੀ ਐਂਟਰੀ ਮਿਲੀ ਆ ਜਿਵੇਂ ਕਈ ਕੰਟਰੀਆਂ 14 ਦਿਨ ਦੀ ਦਿੰਦੀਆਂ ਕੋਈ ਹਫ਼ਤੇ ਦੀ ਦਿੰਦੀ ਹੈ ਕੋਈ ਜਿੰਨਾ ਤੁਹਾਡਾ ਵੀਜ਼ਾ ਆਉਂਦਾ ਉਨੀ ਦਿੰਦੀਆਂ ਸੋ ਉਸ ਤੋਂ ਬਾਅਦ ਸਿੰਪਲ ਪ੍ਰੋਸੈਸ ਤੁਹਾਡਾ ਲਗੇਜ ਹੁੰਦੇ ਨੇ ਤੁਹਾਡੇ ਬੋਰਡਿੰਗ ਪਾਸ ਦੇ ਉੱਤੇ ਲਿਖਿਆ ਹੁੰਦਾ ਵੀ ਤੁਹਾਡੇ ਲਗੇਜ ਜਿਹੜੇ ਤੁਸੀਂ ਚੈੱਕ ਇਨ ਕੀਤੇ ਸੀਗੇ ਉਹ ਕਿਹੜੇ ਨੰਬਰ ਕਾਊਂਟਰ 'ਤੇ ਆਉਣਗੇ ਉਹਦੇ ਵਿੱਚ ਮੈਂਸ਼ਨ ਕੀਤਾ ਹੁੰਦਾ 1, 2, 3, 4 ਜਾਂ 20 ਨੰਬਰ 22 ਨੰਬਰ ਜੋ ਵੀ ਹੋਏਗਾ ਜਾਂ ABCD ਇੱਦਾਂ ਕਰਕੇ ਲਿਖਿਆ ਹੁੰਦਾ ਉੱਥੋਂ ਤੁਸੀਂ ਆਪਣਾ ਲਗੇਜ ਲੈਣਾ ਹੁੰਦਾ ਲਗੇਜ ਤੋਂ ਬਾਅਦ ਤੁਸੀਂ ਆਪਣੇ ਮਤਲਬ ਕੰਟਰੀ ਦੇ ਦੂਜਿਆਂ ਦੀ ਕੰਟਰੀ ਅਰਾਈਵ ਹੋ ਚੁੱਕੇ ਹੋ ਹੁਣ ਪ੍ਰੋਪਰ ਅਤੇ ਆਪਣਾ ਤੁਸੀਂ ਉੱਥੋਂ ਦੀ ਜਿਸ ਤਰ੍ਹਾਂ ਵੀ ਅੱਗੇ ਤੁਸੀਂ ਟਰੈਵਲ ਕਰਨਾ ਬਾਏ ਬੱਸ ਆ ਕਿਉਂਕਿ ਅੰਦਰੋਂ ਏਅਰਪੋਰਟ ਦੇ ਵਿੱਚੋਂ ਹੀ ਮੈਟਰੋ ਦੀ ਹੁੰਦਾ ਟ੍ਰੇਨਾਂ ਦਾ ਵੀ ਹੁੰਦਾ ਪਲੇਟਫਾਰਮ ਵਗੈਰਾ ਅਤੇ ਬੱਸਾਂ ਦੇ ਕਾਊਂਟਰ ਵੀ ਹੁੰਦੇ ਆ ਤੁਸੀਂ ਬੱਸ ਸਰਵਿਸ ਲੈਣੀ ਆ ਟੈਕਸੀ ਦੇ ਕਾਊਂਟਰ ਵੀ ਅੰਦਰ ਹੁੰਦੇ ਆ ਅੰਦਰ ਹੀ ਤੁਹਾਡਾ ਕਰੰਸੀ ਦਾ ਕਾਊਂਟਰ ਹੁੰਦਾ ਜਦੋਂ ਤੁਸੀਂ ਬੈਗ ਲੈ ਕੇ ਇੱਥੋਂ ਨਿਕਲੋਗੇ ਅਤੇ ਚਾਹ ਕੌਫੀ ਦਾ ਮਤਲਬ ਸ਼ੋਪਸ ਵਗੈਰਾ ਹੁੰਦੀਆਂ ਨੇ ਅਤੇ ਉੱਥੇ ਤੁਹਾਡੀ ਕਰੰਸੀ ਹੋ ਗਈ ਤੁਹਾਡਾ ਸਿਮ ਕਾਰਡ ਲੈਣਾ ਤੁਸੀਂ ਅਗਰ ਦੂਜੀ ਕੰਟਰੀ ਆਇਓ ਸਿਮ ਕਾਰਡ ਲੈਣਾ ਚਾਹੁੰਦੇ ਹੋ ਕਰੰਸੀ ਚੇਂਜ ਕਰਨੀ ਆ ਸੋ ਇੱਥੇ ਸਾਰਾ ਆਪਸ਼ਨ ਤੁਹਾਡਾ ਹੁਣ ਮਾਰਕੀਟ ਦੇ ਵਿੱਚ ਸੇਮ ਇੰਟਰਨੈਸ਼ਨਲ ਮਾਰਕੀਟ ਹੁਣ ਇੱਥੇ ਆਏਗੀ ਤੁਹਾਡੀ ਅਤੇ ਜਿੱਦਾਂ ਤੁਸੀਂ ਆਪਣੀ ਹੋਮ ਕੰਟਰੀ ਦੇ ਦੇਖੀ ਸੀ ਨਾ ਇੰਟਰਨੈਸ਼ਨਲ ਮਾਰਕੀਟ ਡਿਊਟੀ ਫਰੀ ਹੁਣ ਸੇਮ ਤੁਹਾਡਾ ਲਗੇਜ ਤੁਸੀਂ ਲੈ ਲਓਗੇ ਨਾ ਅਤੇ ਇੱਥੇ ਵੀ ਡਿਊਟੀ ਫਰੀ ਮਾਰਕੀਟ ਆ ਜਾਏਗੀ ਜਿੱਥੋਂ ਤੁਸੀਂ ਕੁਝ ਕੈਰੀ ਕਰਨਾ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ ਆਪਣੀ ਉਸ ਕੰਟਰੀ ਜਿੱਥੇ ਤੁਸੀਂ ਘੁੰਮਣ ਚੱਲੇ ਹੋ ਜਾਂ ਕਿਸੇ ਲਈ ਚੱਲੇ ਹੋ ਸੋ ਉਹ ਚੀਜ਼ ਇੱਥੋਂ ਤੁਸੀਂ ਫਿਰ ਬਾਏ ਕਰ ਸਕਦੇ ਹੋ ਅਤੇ ਆਪਣਾ ਅੰਦਰੋਂ ਦੀ ਟ੍ਰੇਨ ਲੈਣੀ ਹੈ ਉਹਦਾ ਸਾਰਾ ਤੁਹਾਨੂੰ ਡਾਇਰੈਕਸ਼ਨ ਦਿੱਤੀਆਂ ਹੁੰਦੀਆਂ ਨੇ ਟੈਕਸੀ ਦੀਆਂ ਬੱਸ ਸਰਵਿਸ ਹੁੰਦੀ ਹੈ ਸ਼ਟਲ ਬੱਸ ਹੁੰਦੀਆਂ ਕਈ ਜਗ੍ਹਾ ਦੇ ਵਿੱਚ ਤਾਂ ਬੱਸ ਸ਼ਟਲ ਫ੍ਰੀ ਹੁੰਦੀ ਹੈ ਸੋ ਇਹ ਇੱਕ ਇਨਫੋਰਮੇਸ਼ਨ ਸੀਗੀ ਮੇਰੇ ਵੱਲੋਂ ਜਿਨ੍ਹਾਂ ਨੇ ਮਤਲਬ ਪਹਿਲੀ ਵਾਰੀ ਟਰੈਵਲ ਕਰਨਾ ਉਹਨਾਂ ਦੀ ਇਨਫੋਰਮੇਸ਼ਨ ਸੀਗੀ ਕਿ ਜਿੱਦਾਂ ਏਅਰਪੋਰਟ ਦਾ ਹਊਆ ਜਾਂ ਇੱਕ ਬੜਾ ਹੁੰਦਾ ਕਿ ਬੰਦਾ ਕਹਿੰਦਾ ਯਾਰ ਕਿੱਦਾਂ ਜਾਣਾ ਕਿੱਦਾਂ ਪਤਾ ਲੱਗੇਗਾ ਸੋ ਜਿਨ੍ਹਾਂ ਦੀ ਕਨੈਕਟਿੰਗ ਫਲਾਈਟਾਂ ਹੁੰਦੀਆਂ ਉਹਨਾਂ ਨੂੰ ਵੀ ਬੜੀ ਟੈਨਸ਼ਨ ਹੁੰਦੀ ਹੈ ਇੱਦਾਂ ਦਾ ਕੋਈ ਇਸ਼ੂ ਨਹੀਂ ਹੁੰਦਾ ਤੁਹਾਨੂੰ ਬੜਾ ਈਜ਼ੀ ਹੁੰਦਾ ਤੁਹਾਨੂੰ ਆਪਣੇ ਆਪ ਤੁਹਾਡੇ ਨਾਲ ਲੋਕ ਹੁੰਦੇ ਨੇ ਤੁਹਾਨੂੰ ਗਾਈਡ ਕਰ ਦਿੰਦੇ ਆ ਤੁਹਾਨੂੰ ਪਤਾ ਲੱਗਦਾ ਰਹਿੰਦਾ ਡਾਇਰੈਕਸ਼ਨ ਉੱਤੇ ਬੋਰਡ ਲੱਗਿਆ ਹੁੰਦੇ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਕੋਈ ਔਖਾ ਨਹੀਂ ਹੈਗਾ ਟਰੈਵਲ ਕਰਨਾ ਸੋ ਇਹ ਉਹਨਾਂ ਲਈ ਸੀਗਾ ਜਿਹੜੇ ਬੰਦੇ ਪਹਿਲੀ ਵਾਰੀ ਟਰੈਵਲ ਕਰ ਰਹੇ ਨੇ ਫਲਾਈਟ ਦੇ ਵਿੱਚ ਤਾਂ ਉਹ ਉਹਨਾਂ ਦੇ ਲਈ ਇੱਕ ਬੇਸਿਕ ਇਨਫੋਰਮੇਸ਼ਨ ਸੀ ਮੇਰੇ ਵੱਲੋਂ ਸੋ ਅਗਲੀ ਵੀਡੀਓ ਦੇ ਵਿੱਚ ਮੈਂ ਮਿਲਦਾ ਕਿਸੇ ਨਵੀਂ ਇਨਫੋਰਮੇਸ਼ਨ ਦੇ ਨਾਲ ਮਿਲਾਂਗੇ ਸੋ ਜਿੰਨਾ ਮੈਨੂੰ ਲੱਗਦਾ ਵੀ ਜੋ ਮੈਨੂੰ ਸਮਝ ਆਏਗਾ ਤੁਹਾਨੂੰ ਦੱਸਣਾ ਚਾਹੀਦਾ ਉਹ ਮੈਂ ਅਗਲੀ ਵੀਡੀਓ ਦੱਸਾਂਗਾ ਉਨੀ ਦੇਰ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ